ਚਿੱਟਾ ਸੂਟ ਮੈਂ ਵੀ ਪਾਇਆ ਚਿੱਟਾ ਸੂਟ ਭਾਈ ਨੇ ਪਾਇਆ ਕੌਣ ਬਿਊਟੀਫੁਲ ਲੱਗਦਾ ਅਸਲਾਮ ਅਲੈਕਮ ਈਦ ਮੁਬਾਰਕ ਜੀ ਈਦ ਮੁਬਾਰਕ ਐ ਮੁਬਾਰਕ ਐ ਨਾਜ਼ਰੀਨਾਂ ਨੂੰ ਬਹੁਤ ਜ਼ਿਆਦਾ ਈਦ ਮੁਬਾਰਕ ਅੱਜ ਈਦ ਦਾ ਪਹਿਲਾ ਦਿਨ ਨਮਾਜ਼ ਪੜ੍ਹ ਕੇ ਨਿਕਲੇ ਆ ਈਦ ਮੁਬਾਰਕ ਵਾਲੇਕਮ ਪਾ ਜੀ ਕੀ ਹਾਲ ਚਾਲ ਹੈ ਖੈਰ ਮੁਬਾਰਕ ਪਾ ਜੀ YouTube ਚੈਨਲ ਫੈਮਿਲੀ ਨੂੰ ਸਾਰਿਆਂ ਨੂੰ ਈਦ ਮੁਬਾਰਕ ਈਦ ਮੁਬਾਰਕ ਈਦ ਮੁਬਾਰਕ ਸਤਿਬਰਾਂ ਨੂੰ ਅੱਛਿਆਂ ਲੈ ਜਾਏਗਾ ਨਹੀਂ ਮੈਂ ਕੋਈ ਸ਼ਹਿਰ ਹੂੰ ना जी लेके जा रहे हैं ओ बाहर आ गई ओए अजदे पे ना जी जंदे जाके छुट गए दरवाजा बंद ना कर दे बाहर आए रहे ओए बदल चक्कर तू फिर वो बोतल है मेनू दे मैं दे ओए बोतल नाजरीन क्या हाल चाल है कितों क्या सब खरीद के होंगे तो जी नाजरीन तुम सारे हो गए जी गुड मॉर्निंग रात आई थी बारिश माशाल्लाह तो बारिश में मैं ब्लॉग बनाया सी पर मैं ब्लॉगिंग मतलब ब्लॉग बनाया तो मैं पहले बनाया हुआ मैं ना मोबाइल दूसरे मोबाइल ना शिफ्ट करते पे तो मेरा मोबाइल हो गया गर्म माशाल्लाह भरी पई है मैं सोचा नहीं है क्योंकि सफाई नहीं सफाई मान है तो सफाई करते पे है असा जी उठ के नमाज पढ़ के फिर सो गए तो 6 बजे इधर हैगी जमात तो हूँ उठे हैं सिर्फ अद्धा घंटा रह गया वो तो दवा दवा तैयारी करके जाने है ये चीज़ ये हमने फेंक दी है इधर हाय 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 तो चलते हैं इस तो पहले चैनल पहली बार चैनल लाइक सब्सक्राइब एंड शेयर कर लो इधर मौसम चेक करो ईद हैगी ठंडा मौसम बन गया क्या ही बात है अदर बदल शदल आ गए शायद अज एक ठंडी हो जाए तो इधरों जी बल्ब शल बलता पेगा वो ना नू के फिर हम आपके सामने आते हैं कि पहले कह रहे कट्टा पता नहीं कट्टी चौटा चौटी करी आएगी वो है क्यों है ये रात लगता खेल दी रही इन बीबीएफ नंबर लिखा है अस्सलाम वालेकुम गुड मॉर्निंग ठीक हो सेहत भाई ठीक है नाजिन खुरली का की हाल किया नहीं नहीं वो इक्का नहीं है ऐसे जिगार किया है ऐसे मैं थोड़ा टाइम है उधर करनी सही जी ठीक है नाजिन ने वादा कट्टा कर ली फिर नहा धो के आप तैयार हो गए एक टाइम 6 बजे रखा है वो तो उत्तों जल्दी तैयारी नहीं होगी जल्दी जल्दी नहा नू के बस चलते पे तू जाके मसीते अवाम खाना है तो अवाम कि होगी मतलब थोड़ी अवाम आई होनी क्योंकि 6 बजे इन्नी जल्दी तैयारी भी नहीं होंगी है कोई भी तैयारी करता है मॉल भी शुरू आया तो लंगर शंगर लेके आ रहे हैं ये देखो सस्ता पेगा मस्त मॉल आमीन इसके अलावा और भी बहुत सारे सबक हैं जो हमें उस कुर्बानी से सीखने को मिलते हैं मगर आज जो बात हमने समझने की कोशिश करनी है वो ये है कि आखिर रब का रब कायनात ने हजरत इब्राहिम अलैहिस्सलाम को बेटा कुर्बान नमाज पढ़ी चुकी है मतलब पढ़ ली है ऐसा हम जा रहे हैं तो ईद शीद मिलती है सोच के बी खारिश करता पाया कि जा रहे सुता पे उदो हम खारिश करता पाया वा इधर वेखो जी जा रहे है जी आए तू मुबारक छोटी जा चुकी हूँ उसके बाद जो सिलसिला है वो खान पीना थोड़ा बहुत छोड़ा नहीं हाँ अल्लाह खैर मतलब
ਕਿੰਨਾ ਝੋਟਾ ਵਾ ਝੋਟੀ ਲੈ ਕਿੰਨਾ ਕੱਟਾ ਵਾ ਕੱਟਾ ਲੈ ਕਿੰਨਾ ਬੱਕਰਾ ਬੱਕਰਾ ਲੈ ਕਿੰਨਾ ਗਾਂ ਗਾਂ ਲੈ ਕਿੰਨਾ ਕੱਟਾ ਕੱਟੀ ਲੈ ਡੁੰਬਾ ਡੁੰਬੀ ਹਾਂ ਡੁੰਬਾ ਡੁੰਬੀ ਲੈ ਕਿਤੇ ਛਤਰਾ ਛਤਰੀ ਲਿਆ ਤੇ ਸਾਰਾ ਕੁਛ ਲਿਆ ਲਿਓ ਕੇ ਤੇ ਉਹਨੂੰ ਮਤਲਬ ਜ਼ਿਬਾ ਕਰਕੇ ਤੇ ਹੁਣ ਕਰਾਂਗੇ ਨਾ ਚਿਕਨ ਸ਼ਿਕਨ ਗੋਸ਼ਤ ਉਹ ਮਤਲਬ ਖਾਣੇ ਹੈਗੇ ਤੇ ਲਾਈਕ ਸਬਸਕ੍ਰਾਈਬ ਐਂਡ ਸ਼ੇਅਰ ਕਰ ਲਓ ਬੋਲਦੇ ਫਿਰ ਲਾਈਕ ਨੱਸ ਗਿਆ ਵਾ ਕਹਿ ਜੀ ਭਾਈ ਸਾਹਿਬ ਵੇਟ ਕਰਦੇ ਪਏ ਜੀ ਇਹ ਤਾਂ ਮੁਬਾਰਕ ਮਿਲਿਆ ਹੈ ਕੋਈ ਗਰਮ ਬੋਤਲ ਤੂੰ ਲਈ ਹੈਗੀ ਅੰਦਰ ਭਾਈ ਜਾਨ ਆਪਣੇ ਬੇਟੇ ਕੇ ਸਾਥ ਤਸਵੀਰੇ ਖਿਚਵਾ ਰਹੇ ਹੈ ਮਾਹੌਲ ਸਾਰਾ ਕੱਲ ਬਾਰਿਸ਼ ਆਈ ਠੰਡਾ ਹੁਣ ਮੌਸਮ ਵੀ ਬਾਰਿਸ਼ ਆ ਰਹੀ ਬੱਦਲ ਆਵਾਜ਼ ਦੇ ਰਿਹਾ ਕਿਸੇ ਤੋਂ ਵੀ ਬਾਰਿਸ਼ ਆ ਸਕਦੀ ਹੈ ਜੀ ਨਾਜ਼ਰੀਨ ਆਜ ਈਦ ਕਾ ਦਿਨ ਹੈ ਔਰ ਆਪ ਸਬਕੋ ਕਹਤਾ ਹੂੰ ਕਿਆ ਕਹੂੰ ਕੁਛ ਵੀ ਨਹੀਂ ਕੋਈ ਤਾਂ ਨਜ਼ਾਮ ਮੁਬਾਰਕ ਨਹੀਂ ਕਿਹਾ ਹੈਗਾ ਚਲੋ ਮੇਰੀ ਤਰਫ ਸੇ ਤਮਾਮ ਆਪਕੋ ਔਰ ਆਪਕੇ ਘਰ ਵਾਲੋ ਕੋ ਈਦ ਉਲ ਕੀ ਢੇਰ ਸਾਰੀਆਂ ਖੁਸ਼ੀਆਂ ਮੁਬਾਰਕ ਹੂੰ ਇਹ ਕਿੱਥੇ ਜਾ ਕੇ ਖੁਸ਼ੀ ਬਈ ਨਾਜ਼ਰੀਨ ਤੋਂ ਇਸਕੋ ਲੈ ਕਰ ਜਾਏਂਗੇ ਫਿਰ ਇਸਕੋ ਹਨ ਕਰ ਦਿੰਦੇ ਜ਼ਿਬਾ ਵਾਹ ਜੀ ਵਾਹ ਕਿਊਟ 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 ਤਾਂ ਨਾਜ਼ਰੀਨ ਦਾ ਫੋਟੋ ਸ਼ੂਟ ਹੋ ਰਹੀ ਹੈਗੀ ਜੀ ਹੈਂ ਇੱਥੇ ਕਰਕੇ ਇੱਥੇ ਰੱਖਣਾ ਨਾ ਜੀ ਤਾਂ ਮੈਂ ਫੋਟੋ ਸ਼ੂਟ ਕਰ ਲਉ ਉਸ ਤੋਂ ਬਾਅਦ ਮਿਲਤਾ ਹੂੰ ਸ਼ੂਟ ਕਰੀ ਸ਼ੂਟ ਕਰ ਲਈ ਹੈਗੀ ਆ ਮੈਨੂੰ ਆਪ ਨੂੰ ਲਈ ਹੈਗੀ ਤੁਸੀਂ ਬੱਦਲ ਚੈੱਕ ਕਰੋ ਹੋਏ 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 ਠੰਡੀ ਈਦ ਹੋ ਗਈ ਰਾਤੀ ਬਾਰਿਸ਼ ਆਈ ਹੈਗੀ ਅਤੇ ਹੁਣ ਵੀ ਬਾਰਿਸ਼ ਆਏ ਆਏਗੀ ਠੰਡੀ ਈਦ ਹੋ ਗਈ ਆਏ ਹਾਏ ਹਾਏ ਉੱਥੋਂ ਕਹਿਣ ਮੈਨ ਤੁਹਾਨੂੰ ਥੋੜ੍ਹਾ ਹੋਰ ਅੱਗੇ ਜਾ ਕੇ ਹਾਂ ਨਾ ਫੌਜੀ ਸਾਹਿਬ ਆ ਰਹੇ ਹੈਗੇ ਹੋਰ ਧੂਮ ਧਾਮ ਸੇ ਓਏ ਬੱਦਲ ਚੈੱਕ ਕਰ ਤੂੰ ਫਿਰ ਉਹ ਬੋਤਲ ਹੈ ਮੈਨੂੰ ਦੇ ਮੈਨੂੰ ਦੇ ਬੋਤਲ ਬੋਤਲ ਮੈਨੂੰ ਦੇ ਬੋਤਲ ਲੈ ਬੋਤਲ ਲੈ ਬੋਤਲ ਆ ਬੋਤਲ ਅਰੇ ਨਾ ਅਰੇ ਓਏ ਅਜਾਨ ਟੋਪੀ ਦੇ ਟੋਪੀ ਤਸਵੀਰ ਬਣਾਉਣੀ ਹੁੰਦੀ ਅੱਜ ਦੱਸੀ ਸਹੀ ਆ ਰਹੀ ਨਹੀਂ ਆ ਰਹੀ ਨਾ ਜੀ ਨਿੱਕੀ ਜੀ ਤਾਂ ਹੈਗੀ ਮੇਰੇ ਸਿਰ 'ਚ ਆਉਂਦੀ ਵੀ ਕਿ ਨਹੀਂ ਆਉਂਦੀ ਓਏ ਵੇਖੀ ਸਹੀ ਆ ਰਹੀ ਕਿ ਨਹੀਂ ਆ ਰਹੀ ਸਹੀ ਆਓ ਜੀ ਕੋਈ ਠੰਡੀ ਨਾ ਨਾ ਜੀ ਬਦਲ ਚੈੱਕ ਕਰੇ ਇੱਧਰ ਓਏ ਹੋਏ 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 ਬਾਰਿਸ਼ ਹੀ ਬਾਰਿਸ਼ ਅੰਦਰ ਕੀ ਵੇਖਦੇ ਪਏ ਓਏ ਅਸਲਾਮ ਵਾਲੇਕਮ ਈਦ ਮੁਬਾਰਕ ਈਦ ਮੁਬਾਰਕ ਕੀ ਹਾਲ ਚਾਲ ਠੀਕ ਹੋ ਖੈਰ ਮੁਬਾਰਕ ਖੈਰ ਮੁਬਾਰਕ ਹੋਰ ਸਿਹਤ ਵੀ ਠੀਕ ਹੋ ਇੱਧਰ ਕੀ ਹੈ ਦਰਵਾਜ਼ਾ ਕਿੰਨੇ ਖੋਲ੍ਹਿਆ ਇੱਧਰ ਤੋਂ ਕੁਰਬਾਨੀ ਵਾਲੇ ਕਿਦੋਂ ਕੁਰਬਾਨੀ ਸ਼ੁਰੂ ਕਰਨੀ ਹੈ ਹੁਣੇ ਸ਼ੁਰੂ ਆਉਣ ਕੇ ਅੱਛਾ ਬਾਰਿਸ਼ ਹੋਣੀ ਜਲਦੀ ਲੈ ਬਾਰਿਸ਼ ਆਉਣ ਕੇ ਹੈਗੀ ਆ ਓ ਅਬਦੁੱਲਾ ਓ ਤੂੰ ਮਿਲਿਆ ਕੋਈ ਨੀ ਈਦ ਮੁਬਾਰਕ ਕਿੱਥੇ
ਇਧਰ ਬਦਲ ਚੈੱਕ ਕਰ ਹੋਏ ਹੋਏ ਬਾਰਿਸ਼ ਖਤਰਨਾਕ ਆਏਗੀ ਅੱਲਾ ਖੈਰ ਕਰੇ ਹੋਰ ਨਵੀਂ ਤਾਜ਼ੀ ਨਾਜ਼ਰੀਨ ਤੋਂ ਭਾਈ ਆਪ ਸਭ ਆ ਰਹੇ ਹੈਗੇ ਬਸ ਮਿਲਦੇ ਕਿਤੋਂ ਕੁਰਬਾਨੀ ਜਨਮ ਲੈ ਕੇ ਜਾਣ ਤੋਂ ਤੁਹਾਨੂੰ ਵਾਹਾਂਗੇ ਉੱਥੇ ਜਾ ਕੇ ਰੁਕ ਜਾਣ ਦੇ ਕਿਤੋਂ ਜ਼ਿਬਾ ਹੋਏਗਾ ਉਹ ਨਹੀਂ ਵਾਹਣਾ ਹੈਗਾ ਜ਼ਿਬਾ ਹੋਣ ਤੋਂ ਬਾਅਦ ਕਿਹੜਾ ਹੋਏਗਾ ਨਾ ਕਿਤੋਂ ਵਹਾਵਾਂਗੇ ਬਾਰਿਸ਼ ਲੈ ਤੂੰ ਵੀ ਬਾਰਿਸ਼ ਆ ਗਈ ਬਾਰਿਸ਼ ਆ ਗਈ ਇਹਨੂੰ ਲੈ ਕੇ ਚੱਲੇ ਬਾਰਿਸ਼ ਆ ਗਈ ਮੰਨਣ ਦੱਸੋ ਠੰਡੀ ਹੈਗੀ ਈਦ ਤੇ ਈਦ ਉਲ ਅਜ਼ਹਾ ਹੈ ਵੀ ਨੀ ਠੰਡੀ ਹੋ ਗਈ ਠੰਡੀ ਹੋ ਗਈ ਬਿਲਕੁਲ ਚਲ ਬੋਲਦੇ ਈਦ ਮੁਬਾਰਕ ਨਾਜ਼ਰੀਨ ਨੂੰ ਨਾਜ਼ਰੀਨ ਈਦ ਮੁਬਾਰਕ ਈਦ ਮੁਬਾਰਕ ਪੋਤੀ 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 ਹਾਂ ਕੁਰਬਾਨੀ ਕਾ ਪਛੇ ਪਛੇ ਚੇਂਜ ਕਰ ਲਓ ਬਾਰਿਸ਼ ਆ ਰਹੀ ਹੈਗੀ ਉੱਤੋਂ ਬਾਰਿਸ਼ ਆ ਰਹੀ ਥੱਲੇ ਤੇ ਕੁਰਬਾਨੀ ਕਰੋ ਬਾਰਿਸ਼ ਇਜ ਕਮਿੰਗ ਆਏ ਹਾਏ ਦੇਖੋ ਅਦਰ ਬੱਚਾ ਪਾ ਕੇ ਖੇਲਦੇ ਪਏ ਬਾਰਿਸ਼ ਦੇ ਵਿੱਚ ਔਰ ਮੇਰੇ ਹੱਥ ਗਿੱਲੇ ਹੋ ਰਹੇ ਮੇਰੇ ਕੱਪੜੇ ਵੀ ਗਿੱਲੇ ਹੋ ਰਹੇ ਬਾਰਿਸ਼ ਇਜ ਕਮਿੰਗ ਈਦ ਉਲ ਅਜ਼ਹਾ ਬੜੀ ਠੰਡੀ ਹੋ ਚੁੱਕੀ ਹੈ ਰਾਮ ਸਕੂਨ ਨਾਲ ਅਬਦੁੱਲਾ ਸਾਹਿਬ ਨੇ ਕੱਪੜੇ ਚੇਂਜ ਕਰ ਲਏ ਹੈ ਲੱਗਦਾ ਇਸਨੇ ਕੁਰਬਾਨੀ ਕਰਨੀ ਹੈ ਤਿਆਰੀ ਕਰ ਰਿਹਾ ਹੈ ਬੋਲਣਾ ਤੇ ਸਿੱਖ ਲੈ ਬਾਰਿਸ਼ ਹੁੰਦੀ ਰਹਿਣੀ ਹਲਕੀ ਹਲਕੀ ਮੈਂ ਵੀਡੀਓ ਬਣਾ ਰਹੀ ਯਾਰ ਜਗ੍ਹਾ ਬਣਾ ਰਹੀ ਹੈ ਮੁੱਛਣ ਵੱਗ ਗਈ ਉਹ ਹਜੇ ਯਾਨੀ ਤੂੰ ਨਾਲੇ ਗਰੂਰ ਨਹੀਂ ਕਰੀਦਾ ਗਰੂਰ ਨਾ ਗਰੂਰ ਕਰਾ ਯਾਰ ਮੁੱਛਾਂ ਵਾਲ ਆਇਆ ਬਸ ਨੂੰ ਵੱਟ ਹੀ ਦੇਣਾ ਕਿਹੜਾ ਤੇ ਮਤਲਬ ਠੀਕ ਨਾ ਮੁੱਛਾਂ ਨੂੰ ਵੱਟ ਦੇਣਾ ਗਰੂਰ ਹੁੰਦਾ ਕਿੱਥੋਂ ਗਰੂਰ ਹੁੰਦਾ ਕਿੱਥੋਂ ਗਰੂਰ ਤੂੰ ਐਵੇਂ ਲੈ ਆਇਆ ਮੁੱਛਾਂ ਨੂੰ ਵੱਗਿਆ ਦਾ ਗਰੂਰ ਹੁੰਦਾ ਹੈਗਾ ਵਾ ਬਦਮਾਸ਼ ਦਿੰਦੇ ਤੂੰ ਬਦਮਾਸ਼ ਹੈ ਤਾਂ ਨਹੀਂ ਮੈਂ ਐਵੇਂ ਹੱਥ ਹੀ ਮਾਰਿਆ ਮੰਗਲ ਹੀ ਮਾਰੀ ਮੈਂ ਕਿਹਾ ਬਦਮਾਸ਼ ਹੈ ਗੱਲਾਂ ਮਾਫੀ ਦੇਵੇ ਮੁਜ਼ੰਮਲ ਸਾਹਿਬ ਕੱਪੜੇ ਚੇਂਜ ਕਰ ਲਏ ਹੈਗੇ ਸਾਰਿਆਂ ਨੇ ਮਾਸ਼ਾਅੱਲਾ ਤੂੰ ਤਿਆਰੀ ਹੋਣ ਲੱਗੀ ਜੀ ਕੁਰਬਾਨੀ ਦੀ ਮਾਸ਼ਾਅੱਲਾ ਤੇ ਕਿਤੇ ਛੋਟੀ ਛੋਟੀ ਲੈ ਕੇ ਜਾਣ ਦੇ ਤੇ ਉਦੋਂ ਫਿਰ ਤੁਹਾਨੂੰ ਦੱਸ ਲੈ ਵਾਹਾਂ ਇਨਸ਼ਾਅੱਲਾ ਲਾਈਕ ਸਬਸਕ੍ਰਾਈਬ ਐਂਡ ਸ਼ੇਅਰ ਕਰ ਤੇ ਤੋਂ ਹਮ ਛਤਰੀ ਲੈ ਲਈ ਹੈਗੀ ਤਾਂ ਕਿ ਹਮ ਗਿੱਲੇ ਨਾ ਹੋ ਪਤੀ ਜਵੀ ਨਾਲ ਆ ਗਏ ਕਿ ਨਾ ਮੰਮੀ ਜਾਣਾ ਚਾਹੂ ਅਦਰ ਗਿੱਲਾ ਹੋ ਕੱਪੜੇ ਸੇ ਖਰਾਬ ਹੋ ਚੁੱਕੇ ਹੈ ਨਾਦਰੀ ਜਦੋਂ ਜਾ ਰਹੇ ਸੁਇਆ ਪਰੋ ਪਹਿਲਾਂ ਹੱਸਦਾ ਨਹੀਂ ਪਿਆ ਸੀ ਨੱਸਣ ਲੱਗ ਗਿਆ ਚਾਚੂ ਹੁਣ ਮੰਮੀ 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 ਆ ਰਹੀ ਮੰਮੀ ਆ ਰਹੀ ਮੰਮੀ ਦਿਖਾਏਗੇ ਆਪਕੋ ਮੰਮੀ ਇੱਧਰ ਮੰਮੀ ਨਾ ਜੀ ਤੂੰ ਮੰਮੀ ਉਹ ਆ ਗਈ ਉਹ ਆ ਗਈ ਆ ਗਈ ਆ ਗਈ ਆ ਗਈ ਮੰਮੀ ਆ ਗਈ ਮੰਮੀ ਆ ਗਈ ਮੰਮੀ ਆ ਗਈ ਆ ਗਈ ਲੈ ਜਾਏਗਾ ਨਾਜ਼ਰੀਨ ਲੈ ਕੇ ਜਾ ਰਹੇ ਹੈਗੇ ਅੰਦਰ ਅੰਦਰ ਮਾਰੋ ਅੰਦਰ ਅੰਦਰ ਮਾਰੋ ਬਾਹਰ ਖੁੱਲ ਗਈ ਨਾ ਚੱਕੋ ਤੇ ਫਰੀ ਵੀ ਨਹੀਂ ਜਾਣਾ ਚੱਲਦੀ ਓਹ ਮੰਮੀ ਗਈ ਮੰਮੀ ਅੰਦਰ ਚਲੀ ਗਈ ਹਾਏ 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 ਹੈ ਨਾ ਜੀ ਤੋਂ ਇਹ ਮਾਹੌਲ ਜੀ ਬਾਰਿਸ਼ ਨੀਚੇ ਪਾਣੀ ਜਮ੍ਹਾਂ ਹੋਏ ਜਾ ਰਿਹਾ ਹੈਗਾ ਵਾ ਅਤੇ ਅੰਦਰ ਹੀ ਕੁਰਬਾਨੀ ਕਰ
छत थले चलो क्यों ओ ना से छोड़ दी नहीं नीचे जाने नीचे पानी चाचू वो देखो तो ना तो इधर कुर्बानी होगी जब ये कुर्बानी बाहर आ गई नाच जाते जाके छुट गए दरवाजा बंद ना कर दे बाहर आए ना छतरी फनी ठीक है नाच कितो कुर्बानी कर लेने चिकन बना रहे हैं जो तो निभावांगे आप सब लोगों को ईद मुबारक हो गया जमास मैं कह ही ओए अस्सलाम वालेकुम चाबी देना हाफिज साहब अस्सलाम वालेकुम वालेकुम सलाम ईद मुबारक बहुत ही बहुत ही वड्डी छोटी निक्के सारे फैमिली मेंबर नु और सुनाओ हां चौधरी साहब ईद मुबारक छोटे वड्डे सारे निक्के फैमिली नु छोटे वड्डे सारे निक्के फैमिली नु ए मेरा नए न्यू गए लोग मैंने याद की जाए तो अदर की कर दे पे हां चाचा ईद मुबारक बहादुर करना सही सही तो ना तो पहले उधर प्रोग्राम फिर उधर प्रोग्राम है और वैसे तो वर्क तू भी कपड़े चेंज किए हां जी मैं तो तेनों ही कह तू ही कर रहा नहीं नहीं बस ठीक है यार अपन की कर चलो यार आया छोटी लेके अच्छा हुन पहले उधर फिर इधर सही चलो चल ना ले लूंगा लगे देख के आके और ये छोटे ने छोटे का ये इसलिए है फिर छोटी ने क्या छोटे ने खींच के आएगी खींच के लेगी हां तो ला ख्याल करी हूं मैं क्या हाल करी क्या पता करी छद जी अभी गैप हैं गैप तो की मतलब सेंस कैप लिखा है कैप मतलब हाय हाय अच्छा अच्छा नाजरीन तो झोटी हो ध्यान ना लूं नाजरीन आ गया अस्सलाम वालेकुम ईद मुबारक नाजरीन तो इधर इधर सारे मतलब कह रहे ने पल्ले छले वापस करो मतलब सट लिया ये तो छापर पा ले थे मैं चिकन चिकन करा है मतलब बड़ा गोश्त और ना कुर्बानी वाला माशाल्लाह ते ओ करी है कि ना झोटी हो वाली आहो हो तो समझ लग रही है मेरी पछत होएगी किसी किसी में समझ आंदी है तो ना तो जब हम करके तो इधर कर रहे होंगे तब अस्सलाम वालेकुम मेरे प्यारे भाई फर्नीचर साहब ईद मुबारक ध्यान ना ध्यान ना यार ना क्या हाल चाल ठीक हो सेहत ठीक है अल्हम्दुलिल्लाह शुक्र सुनाओ काम ठीक है ना जी तो हम जैसे उधर लेके आए थे जैसे वापस करना है हां फिर नजीबा जबा करने की तो कोशिश भी अस्सलाम वालेकुम आखिरी सलाम मिल गया तेनू मिलना कर कपड़े क्यों खराब करने यार मैं दोस्तों को भी जाना है आइसक्रीम खान जाना मैं कितने कितने खाना पिकनिक करनी है तेनू की पता पार्क जाना है व्लॉग में आने है बड़े बड़े पार्क जी जाके तो की करना पार्क ठीक है हां जी नाजरीन करवाने चलो हाजिर हूं मैं ठीक है नाजरीन तो हम आपको दिखाते हैं बाद में लाइक सब्सक्राइब एंड शेयर कर